ਐਕਸ ਸਰਵਿਸਮੈਨ ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਰਣਜੀਤ ਸਿੰਘ ਸ਼ੇਖਰਾ ਅਤੇ ਸਾਰੇ ਹੀ ਸਾਥੀ ਮੈਂਬਰ ਸਾਹਿਬਾਨ ਜਿੰਨੇ ਵੀ ਤੁਸੀਂ ਇਸ ਫੰਕਸ਼ਨ ਦੇ ਵਿੱਚ ਆਏ ਹੋ, ਪ੍ਰਬੰਧਕ ਕਮੇਟੀ ਵੱਲੋਂ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਨਾਲ ਹੀ ਮੈਂ ਸਾਡੇ ਸੁਰਿੰਦਰ ਜੀ ਹੋਣਾ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਕਿ ਪਹਿਲੀ ਵਾਰ ਇਹ ਆਪਣੀ ਮਿਊਜ਼ੀਸ਼ੀਅਨ ਪਾਰਟੀ ਦੇ ਨਾਲ ਇੱਥੇ ਹਾਜ਼ਰ ਹੋਏ ਹਨ। ਸੋ ਇਹਨਾਂ ਦੇ ਵਾਸਤੇ ਤੁਸੀਂ ਤਬਲਾ ਮਾਸਟਰ ਸਰਦਾਰ ਰਾਣਾ ਜੀ, ਇਹਨਾਂ ਵਾਸਤੇ ਤੁਸੀਂ ਜ਼ਰੂਰ ਤਾੜੀਆਂ ਮਾਰੋ। ਹਰੀਸ਼ ਪ੍ਰਸਾਦ ਕਾਂਗੋ, ਸੋ ਇਹਨਾਂ ਵਾਸਤੇ ਵੀ ਤਾੜੀਆਂ। ਕੀਬੋਰਡ ਪਲੇਅਰ ਦੇ ਸੰਜੇ ਦਾਸ ਪਾਂਡੇ। ਅਗਲੇ ਹਨ ਸਾਡੇ ਢੋਲਕੀ ਮਾਸਟਰ ਸੋਨੀ ਕੁਮਾਰ ਜੀ, ਜੋ ਅੱਜ ਦਾ ਫੰਕਸ਼ਨ ਇਹ 2 ਸਾਲ ਤੋਂ ਸ਼ੁਰੂ ਕੀਤਾ। ਇਹ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਬਹੁਤ ਸਾਰੇ ਮੈਂਬਰ ਸਾਹਿਬਾਨ ਆਪਣੇ ਦੇਸ਼ ਨੂੰ ਜਾ ਰਹੇ ਹਨ, ਤੋ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਸੇ ਤਰ੍ਹਾਂ ਜਿਸ ਤਰ੍ਹਾਂ ਆਪਣੇ ਪ੍ਰੋਗਰਾਮ ਦੇ ਵਿੱਚੋਂ ਖੁਸ਼ੀ ਖੁਸ਼ੀ ਜਾ ਰਹੇ ਹਨ, ਉਸੇ ਤਰ੍ਹਾਂ ਹੀ ਵਾਪਸ ਖੁਸ਼ੀ ਖੁਸ਼ੀ ਇਹ ਵਾਪਸ ਆ ਜਾਣ। ਸੋ ਮੈਂ ਸ਼ੁਰੂ ਕਰਨ ਤੋਂ ਪਹਿਲਾਂ 2 ਕਲੈਣਾ ਤੁਹਾਡੇ ਵਾਸਤੇ ਲਿਖੀਆਂ। ਕੱਲ੍ਹ ਕਮਾਈਆਂ ਆਏ ਸੀ ਜੋ ਵਿੱਚ ਪਰਦੇਸਾਂ ਨੂੰ, ਸਾਰ ਬਾਦ ਹੁਣ ਜਾਂਦੇ ਮਿਲਣੇ ਆਪਣੇ ਦੇਸਾਂ ਨੂੰ, ਜੁਗ ਜੁਗ ਜੀਵਨ ਰੱਬਾ ਵੇ ਇਹ ਰਹਿਣ ਹਮੇਸ਼ਾ ਵਸਦੇ, ਜੁਗ ਜੁਗ ਜੀਵਨ ਰੱਬਾ ਵੇ ਇਹ ਰਹਿਣ ਹਮੇਸ਼ਾ ਵਸਦੇ, ਇਹ ਆਵਣ ਵਾਪਸ ਹੱਸਦੇ ਇਹ ਆਵਣ ਵਾਪਸ ਹੱਸਦੇ। ਧੰਨਵਾਦ ਜੀ। ਸੋ ਸਾਰਿਆਂ ਤੋਂ ਪਹਿਲਾਂ ਮੈਂ ਸਰਦਾਰ ਜੋਰਾ ਸਿੰਘ ਜੀ ਚਾਚਾ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਥੋੜ੍ਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨਗੇ। ਸਰਦਾਰ ਜੋਰਾ ਸਿੰਘ ਜੀ ਚਾਚਾ। ਆਏ ਹੋਏ ਮਜੀਸ਼ੀਅਨ ਸਾਹਿਬਾਨ ਅਤੇ ਸੁਸਾਇਟੀ ਦੇ ਮੈਂਬਰ ਸਾਹਿਬਾਨ, ਪਿਆਰ ਭਤੀ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਹੋਵੇ। ਇਹ ਬਹੁਤ ਵਧੀਆ ਉਪਰਾਲਾ ਜਿਹੜਾ ਅੱਜ ਤੋਂ 1.5 ਸਾਲ ਪਹਿਲਾਂ ਆਪਣੇ ਜਗਜੀਤ ਸਿੰਘ ਜੀ ਹੋਣਾ ਨੇ ਬੜੀ ਸੋਚ ਵਿਚਾਰ ਤੋਂ ਬਾਅਦ ਸ਼ੁਰੂ ਕੀਤਾ ਸੀ, ਇਹ ਉਸੇ ਕੜੀ ਦੇ ਅੰਦਰ ਅੱਜ ਦਾ ਪ੍ਰੋਗਰਾਮ ਆਪਾਂ ਕਰ ਰਹੇ ਹਾਂ। ਕਿਉਂਕਿ ਇਸ ਫੰਕਸ਼ਨ ਦਾ ਨਾਂ ਹੀ ਜੱਗ ਜਿਉਂਦਿਆਂ ਦੇ ਮੇਲੇ ਰੱਖਿਆ, ਜਿੰਨੀ ਦੇਰ ਬੰਦਾ ਇੱਕ ਦੂਜੇ ਦੇ ਨਾਲ ਮਿਲਦਾ ਖੁਸ਼ੀ ਹੁੰਦੀ ਹੈ। ਜਦੋਂ ਪਰਮਾਤਮਾ ਉਹਦੀ ਅੱਜ ਪੁਰਾਣ ਜਿੰਨੇ ਬਖਸ਼ੇ ਹੁੰਦੇ ਆ ਖਤਮ ਕਰਕੇ ਚਲਿਆ ਜਾਂਦਾ, 1-2 ਦਿਨ ਹੀ ਉਸਨੂੰ ਯਾਦ ਕੀਤਾ ਜਾਂਦਾ ਅਤੇ ਉਸ ਤੋਂ ਬਾਅਦ ਕੋਈ ਮੌਕਾ ਅਜਿਹਾ ਨਹੀਂ ਹੁੰਦਾ ਜਦੋਂ ਕਿ ਉਸ ਨੂੰ ਯਾਦ ਕੀਤਾ ਜਾਵੇ। ਸੋ ਇਸ ਜਿਹੜਾ ਹੈਗਾ ਜੱਗ ਜਿਉਂਦਿਆਂ ਦੇ ਮੇਲੇ ਦਾ ਜਿਹੜਾ ਟਾਈਟਲ ਹੈ, ਇਸ ਨੂੰ ਮਾਣਦੇ ਹੋਏ ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਜਿਸ ਤਰ੍ਹਾਂ ਆਪਣੇ ਸਦਾਗਰ ਸਿੰਘ ਜੀ ਨੇ ਦੱਸਿਆ ਕਿ ਹਰ ਸਾਲ ਆਪਣੇ ਵੀਰ ਵਾਪਸ ਆਪਣੇ ਪੰਜਾਬ ਵਿੱਚ ਜਿੱਥੇ ਕਿ ਸਾਡਾ ਜੜ੍ਹਾਂ ਨੇ ਉੱਥੇ ਜਾਂਦੇ ਨੇ, ਜਾ ਕੇ ਆਪਣੇ ਪਰਿਵਾਰਾਂ ਨਾਲ ਆਪਣੇ ਸਕੇ ਸੰਬੰਧੀਆਂ ਦੇ ਨਾਲ ਮਿਲਦੇ ਨੇ ਅਤੇ ਉਸੇ ਤਰ੍ਹਾਂ ਖੁਸ਼ੀ ਖੁਸ਼ੀ ਵਾਪਸ ਆਉਂਦੇ ਨੇ। ਪਰ ਕਈ ਦਫ਼ਾ ਇਹ ਹੁੰਦਾ ਕਿ ਇੱਥੋਂ ਖੁਸ਼ੀ ਖੁਸ਼ੀ ਬੰਦਾ ਜਾਂਦਾ ਪਰ ਉਹਨੂੰ ਆਉਣਾ ਨਸੀਬ ਨਹੀਂ ਹੁੰਦਾ। ਇਸ ਕਰਕੇ ਇਹਨਾਂ ਨੇ ਇਹ ਪ੍ਰੋਗਰਾਮ ਉਲੀਕਿਆ ਸੀਗਾ ਕਿ ਜਦੋਂ ਵੀ ਜਾਣਾ ਉਸ ਤੋਂ ਪਹਿਲਾਂ ਇੱਦਾਂ ਦਾ ਕੋਈ ਫੰਕਸ਼ਨ ਜਿਹੜਾ ਕਿ ਖੁਸ਼ੀਆਂ ਭਰਿਆ ਰੱਖਿਆ ਜਾਵੇ।
ਤੇ ਪਰਮਾਤਮਾ ਕਰੇ ਜਿੰਨੇ ਵੀ ਆਪਣੇ ਸੱਜਣ ਵੀਰ ਉੱਥੇ ਪੰਜਾਬ ਜਾਂਦੇ ਨੇ ਅਤੇ ਉਹ ਖੁਸ਼ੀ ਖੁਸ਼ੀ ਇੱਥੇ ਵਾਪਸ ਸਾਡੇ ਵਿੱਚ ਆਉਣ ਅਤੇ ਅਸੀਂ ਜਿਹੜਾ ਹੈਗਾ ਇਹ ਫੰਕਸ਼ਨ ਸਾਲ ਦੇ ਵਿੱਚ ਦੋ ਵਾਰੀ ਕਰਦੇ ਹਾਂ, ਇੱਕ ਜਾਣ ਵੇਲੇ ਅਤੇ ਇੱਕ ਜਦੋਂ ਵਾਪਸ ਆਉਂਦੇ ਨੇ, ਇਸ ਖੁਸ਼ੀ ਦੇ ਵਿੱਚ ਕਿ ਸਾਡੇ ਵੀਰ ਭਾਈ ਗਏ ਸੀ ਅਤੇ ਖੁਸ਼ੀ ਖੁਸ਼ੀ ਵਾਪਸ ਆ ਗਏ ਨੇ। ਸੋ ਮੈਂ ਹੁਣ ਸਾਰੇ ਹੀ ਸੱਜਣਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਦੇ ਇਹੋ ਜਿਹੇ ਮੌਸਮ ਦੇ ਵਿੱਚ ਆ ਕੇ ਇਸ ਮੌਸਮ ਦੀ ਰੌਣਕ ਵਧਾਈ ਹੈ। ਅਤੇ ਹੁਣ ਅੱਗੇ ਦਾ ਪ੍ਰੋਗਰਾਮ ਸੈਕਟਰੀ ਸਾਹਿਬ ਤੁਹਾਡੇ ਨਾਲ ਸਾਂਝਾ ਕਰਨਗੇ। ਧੰਨਵਾਦ। ਹਾਂਜੀ, ਆਪਣੇ ਵਿਚਾਰ ਸਾਂਝੇ ਕਰਨ ਲਈ ਸਰਦਾਰ ਜੋਰਾ ਸਿੰਘ ਚੱਜ ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਸਰਦਾਰ ਸੁਰਿੰਦਰ ਸਿੰਘ ਜੀ ਹੁਣਾਂ ਨੂੰ ਬੇਨਤੀ ਕਰਾਂਗਾ ਕਿ ਉਹ ਆਪਣਾ ਪ੍ਰੋਗਰਾਮ ਸ਼ੁਰੂ ਕਰਨ। ਸਰਦਾਰ ਸੁਰਿੰਦਰ ਸਿੰਘ ਜੀ,